ਬਾਕੀ ਬਾਹਰ ਤੁਸੀਂ ਦੇਖ ਸਕਦੇ ਹੋ ਅੱਜ ਬਹੁਤ ਹਵਾ ਚੱਲ ਰਹੀ ਆ। ਇਹਦੇ ਕਰਕੇ ਜਿਵੇਂ ਤੁਸੀਂ ਦੇਖਿਆ ਰੋਜ਼ ਅਸੀਂ ਪਰਦਾ ਖੋਲ੍ਹ ਦਿੰਦੇ ਸੀਗੇ, ਪਰ ਅੱਜ ਹੁਣ ਸੈੱਟ ਕਰਕੇ ਹਟਿਆ ਵੀ ਕਿਸੇ ਪਾਸੇ 'ਚ ਵੀ ਹਵਾ ਨਾ ਵੜੇ। ਬਹੁਤ ਜ਼ਿਆਦਾ ਠੰਡ ਹੋ ਗਈ ਅੱਜ। ਅਸਲ ਦੇ ਵਿੱਚ ਠੰਡ ਦਾ ਵੀ ਚਲੋ ਅੰਦਰ ਜੇ ਟੈਂਪਰੇਚਰ ਮੇਨਟੇਨ ਆ ਕੋਈ ਐਡੀ ਗੱਲ ਨਹੀਂ, ਪਰ ਜਿਹੜੀ ਹਵਾ ਚੱਲਦੀ ਹੈ ਨਾ ਕਿਸੇ ਨਾ ਕਿਸੇ ਪਾਸੇ ਜੀ ਜੇ ਇਹਨੂੰ ਜਗ੍ਹਾ ਮਿਲ ਜਾਵੇ ਅੰਦਰ ਚਲੀ ਜਾਂਦੀ ਆ। ਇਹਦੇ ਕਰਕੇ ਪੂਰਾ ਚੰਗੀ ਤਰ੍ਹਾਂ ਸਾਰਾ ਪੈਕ ਕਰਨਾ ਪਿਆ। ਜਿਵੇਂ ਤੁਸੀਂ ਦੇਖ ਸਕਦੇ ਹੋ ਕਿੰਨਾ ਕਿੰਨਾ ਪਰਦਾ ਨੂੰ ਰੋਜ਼ ਅਸੀਂ ਖੋਲ੍ਹ ਦਿੰਦੇ ਸੀਗੇ, ਪਰ ਅੱਜ ਸਾਰੇ ਹੀ ਪੈਕ ਰੱਖਾਂਗੇ।